ਸੋਹਣਿਆਂ ਦਾ ਸ਼ਹਿਰ ਚੰਡੀਗੜ੍ਹ, ਪੱਥਰ ਦਿਲ ਦਾ ਸ਼ਹਿਰ ਹੈ ਚੰਡੀਗੜ੍ਹ। ਹਾਂਜੀ ਭਾਜੀ, ਹੋ ਗਿਆ ਫਿਰ ਹੁਣ ਕੰਮ? ਹੋ ਗਿਆ ਭਾਜੀ ਹੁਣ ਤੇ ਇਹਨਾਂ ਘੁੰਮਣ ਦਿਆ ਜਿੱਦੇ ਪਰੇ ਹੋ ਜਾ ਹੁਣ मैं कर लेना भाई, मैंने पता उतो कितना खोलना। सो गाइस, जैसे कि मैंने बोला था कि आज का ब्लॉग मैं संभालूंगा, तो जो हमें डर था कि टायर कहीं हवा ना निकल चुकी हो, तो टायर चेंज करने की बारी आ गई है। तो उन्होंने मेरा नाम लगा दिया कि मैं ही चेंज करूँगा टायर। यार भरा बदलूंगा चल मार। फाइनली ਆਪਾਂ ਖੋਲ ਲਿਆ। ਜਾਨ ਬਹੁਤ ਹੈ ਮੁੰਡਿਆਂ 'ਚ। पर अपने सवेरे सवेरे दुध पीता है किदा ਬੱਕਰੀ ਦਾ प्रभा जी फड़ा ਸ਼ਾਟ ਮੈਨੂੰ ਵੀ ਦੇ ਦਿਓ ਇਹਦੇ 'ਚ। ना बाहर आ गया जी। वाहेगुरु अरे किरचा की ना वा सारे गवाड़े फील्ड काम ਇੰਨਾ ਆ पहिया देखो ਇੰਨਾ गैप अरे और करना है अरे और करना? जग पूरा खोल देना क्योंकि वो टायर पंचर है ना, वो फुल है वो च प्रॉब्लम। ਇੰਨਾ ਟਾਇਰ ਤੁਸੀਂ ਦੇਖ ਸਕਦੇ ਕਿ ਉੱਪਰ ਜਾ ਚਲਾ ਗਿਆ। 15 ਮਿੰਟ ਦਾ ਜੈਕ ਉੱਤੇ ਤਾਂ ਚੁੱਕਿਆ ਜਾ ਰਿਹਾ ਸੀ ਕਿਉਂਕਿ ਆ ਜਿਹੜੀ ਇਹ ਨਾ ਚੀਜ਼ ਟਾਇਰ ਉੱਤੇ ਚਲਾ ਗਿਆ, ਦੇਖੋ ਥੱਲੇ ਸਪੇਸ ਬਣ ਗਈ। ਇਹ ਸਪੇਸ ਬਣਨ ਨਾਲ ਕੀ ਹੋਣਾ, ਉਹ ਟਾਇਰ ਈਜ਼ੀਲੀ ਫਿੱਟ ਹੋ ਜਾਣਾ। ਤੇ ਤੁਸੀਂ ਜੈਕ ਜੇ ਕਦੀ ਇਹ ਪ੍ਰੋਬਲਮ ਆਏ, ਮੈਂ ਤੁਹਾਨੂੰ ਇੱਕ ਪ੍ਰੋ ਟਿਪ ਦੇ ਰਿਹਾ ਗਾਇਸ, ਜੈਕ ਉਦੋਂ ਤੱਕ ਨਹੀਂ ਰੁਕਣਾ ਜਦ ਤੱਕ ਪੂਰਾ ਖੋਲ੍ਹ ਨਾ ਜਾਏ, ਕਿਉਂਕਿ ਰਿਸਕ ਹੁੰਦਾ ਕਿਸੇ ਵੇਲੇ ਡਿੱਗ ਸਕਦੀ ਗੱਡੀ। ਜੇ ਤੁਸੀਂ ਅੱਧਾ ਜੈਕ ਖੋਲੋਗੇ ਸਹੀ ਨਹੀਂ ਲੱਗਾ ਹੋਏਗਾ, ਜੈਕ ਹਿੱਲ ਗਿਆ, ਤੁਸੀਂ ਟਾਇਰ ਕੱਢਿਆ ਹੋਇਆ, ਸਾਰੀ ਗੱਡੀ ਥੱਲੇ ਆ ਜਾਣੀ ਹੈ, ਬਾਅਦ ਚੁੱਕੀ ਨਹੀਂ ਜਾਣੀ। ਕਿਸੇ ਨਾਲ ਵੀ ਇਹ ਪ੍ਰੋਬਲਮ ਨਾ ਹੋਵੇ। ਮੈਨੂੰ ਅੱਜ ਵੀ ਯਾਦ ਆ, ਮੈਂ ਮੋਮ ਤੇ ਡੈਡ ਆਪਾਂ ਡੈਡ ਨੂੰ ਡਾਕਟਰ ਕੋਲ ਦਿਖਾ ਕੇ ਆਉਂਦੇ ਪਏ ਸੀ, ਉਦੋਂ ਮੇਰਾ ਉਹ ਵਾਲਾ ਟਾਇਰ ਪੈਂਚਰ ਹੋਇਆ ਸੀ ਅਗਲਾ, ਤੇ ਉਹਦਾ ਵੀ ਮੈਂ ਵਲੌਗ ਕੀਤਾ ਸੀਗਾ, ਅਗਲੇ ਦਿਨ ਦੱਸਿਆ ਸੀ, ਉਦੋਂ ਨਹੀਂ ਸੀ ਕਿਉਂਕਿ ਉਦੋਂ ਮੈਂ ਵਲੌਗ ਨਹੀਂ ਸੀ ਕਰ ਰਿਹਾ। ਸੋ ਉਦੋਂ ਮੈਨੂੰ ਐਕਸਪੀਰੀਅੰਸ ਮਿਲਿਆ ਸੀਗਾ ਟਾਇਰ ਬਦਲਣ ਦਾ। ਅੱਜ ਦੂਜੀ ਵਾਰੀ ਕੰਮ ਆ ਅਸੀਂ ਹੁਣ ਸ਼ਾਇਦ ਇਹਨੂੰ ਆਪਣਾ ਸਾਈਡ ਬਿਜ਼ਨਸ ਲੈ ਕੇ साइड भी खुल गया खुल गया खुल गया। ਕੀ ਗੱਲ हाँ जी हाँ जी, ਨਹੀਂ रुक जाओ ਦਿਓ ਭਾਈ ਛੱਡੋ, ਮੈਨੂੰ ਫੜਾ ਦਿਓ, ਰਹਿਣ ਦਿਓ। रुक जा भरावा, ਮੈਨੂੰ ਕਿਹਨਾਂ ਮਾਰੀ ਕਰ ਧਿਆਨ उधर साइड तो साइड तो हाथ छाड़ दो। ਠੀਕ ਹੈ ਗਾਇਸ, ਆਪਾਂ ਗਲਤੀ ਕਰ ਲਈ ਸੀ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਰਿਓ ਨਾ। ਉਹ ਇਹ ਹੈ ਕਿ ਪੂਰਾ ਟਾਇਰ ਨਾ ਚੁੱਕਿਓ ਪਹਿਲਾਂ, ਕਿਉਂਕਿ ਜੇ ਚੱਕ ਲੋਗੇ ਪਿਛਲੇ ਟਾਇਰ ਦੇ ਨਟ ਖੋਲੋਗੇ ਟਾਇਰ ਘੁੰਮਣਾ। ਜਦ ਤੱਕ ਥੱਲੇ ਲੱਗਾ, ਥੱਲੇ ਲਾ ਕੇ ਵੀ ਨਟ ਖੋਲ ਲੈਣੇ ਆ, ਬਟ ਟਾਇਰ ਨਹੀਂ ਬਾਹਰ ਕੱਢਣਾ। ਹੁਣ ਉਹਨੂੰ ਚੱਕ ਸਕਦੇ, ਪੂਰਾ ਚੱਕ ਕੇ ਜੱਕ ਫੇਰ ਟਾਇਰ ਬਾਹਰ ਕੱਢਣਾ, ਪਰ ਥੋੜੇ ਥੋੜੇ ਨਟ ਢਿੱਲੇ ਪਹਿਲਾਂ ਕਰ। ਹੁਣ ਚੱਕਣਾ ਉਹਨੂੰ ਦੁਬਾਰਾ। ਹਾਂ, ਹੁਣ ਦੁਬਾਰਾ ਚੱਕਣਾ ਉਹਨੂੰ। ਆ ਦੇਖ ਟਾਇਰ ਸਾਰੀ ਰਾਤ ਲੱਗਾ ਰਿਹਾ ਨਾ, ਆ ਦੇਖ ਟਾਇਰ ਦੀ ਹਾਲਤ। ਆ ਗਿਆ ਬਾਹਰ। ਟਾਇਰ ਹੁਣ ਆਪਣਾ ਡਾਈਏ ਟਾਇਰ ਡਨ ਹੋ ਕੰਮ ਡਨ ਹੋ ਹੁਣ ਡਰਨ ਵਾਲੀ ਕੋਈ ਗੱਲ ਨਹੀਂ। ਨਾ ਨਾ ਕੱਲ ਨੂੰ ਰੱਬ ਨਾ ਕਰੇ ਇਦਾਂ ਦੀ ਕੋਈ ਪ੍ਰੋਬਲਮ ਆਏ, ਪਰ ਜੇ ਆਏ ਤੁਸੀਂ ਡਟ ਕੇ ਸਾਹਮਣਾ ਕਰ ਸਕੋ। ਅੱਗੇ ਮੈਂ ਛੋਟੇ ਹੁੰਦੇ ਇਦਾਂ ਲੋਕਾਂ ਦੀਆਂ ਹਵਾ ਕੱਢ ਕੇ ਜਾਂਦਾ ਹੁੰਦਾ ਸੀ। स्कूल के बाहर खड़ी एक्टिवा स्कूटर वगैरह तू भी करती थी यहाँ सारी। ਥੋੜਾ ਥੋੜਾ ਕਰਕੇ ਪਾਈ ਡਰਟੀ ਹੈਂਡਸ ਆਰ ਹਰ ਦੀ ਪਛਾਣ ਆਫ ਹਾਰਡ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੀ ਮਿਹਰ ਨਾਲ ਹੁਣੇ ਹੀ ਨਿਕਲਣ ਲੱਗੇ ਸ਼ਿਮਲੇ ਤੋਂ। ਗਾਈਜ਼ ਚੱਕਰ ਇਹ ਸੀ, ਟਾਇਰ ਤਾਂ ਜਲਦੀ ਬਦਲਿਆ ਗਿਆ, ਅੰਦਰੋਂ ਉਹਨੂੰ ਕੱਸਣਾ ਸੀ ਜਦੋਂ ਪੰਚਰ ਟਾਇਰ ਨੂੰ, ਉਹ ਨਹੀਂ ਸਾਡੇ ਕੋਲ ਆਇਆ, ਆਪਾਂ ਉੱਦਾਂ ਹੀ ਹਜੇ ਪਾਤਾ, ਮਤਲਬ ਉਹਨੂੰ ਡਿੱਗੀ 'ਚ ਉੱਦਾਂ ਹੀ ਰੱਖਤਾ ਵਾ, ਉਹਨੂੰ ਕਿਤੋਂ ਕਸਾਵਾਂਗੇ। ਹੁਣ ਸ਼ਿਮਲੇ 'ਚੋਂ ਨਿਕਲੀਏ ਪਹਿਲਾਂ। ਵਾਹਿਗੁਰੂ ਗਾਈਜ਼ ਗੱਲ ਪਤਾ ਕੀ ਆ, ਜਾਂਦੀ ਰਹੀ ਹੁੰਦੀ ਚੜਾਈ, ਭਾਈ ਨੂੰ ਦਿਖਾ ਵੀਰ ਐਟ ਵੀ ਬਿਠਾਈ ਅੱਗੇ। ਮੈਂ ਗੱਲ ਇੱਧਰ ਕਰਾਉਣੀ ਗਾਈਜ਼, ਤੁਹਾਨੂੰ ਵਿਊ ਦਿਖਾਈ ਜਾਂਦਾ ਜੀ, ਨਕਲੀ ਬੰਦਾ ਬਿਠਾ ਲਿਆ ਅੱਗੇ। ਸੋ ਮੈਂ ਕਹਿ ਰਿਹਾ ਸੀਗਾ ਕਿ ਦੱਸ ਦਿਓ ਅੱਗੇ ਕੌਣ ਬੈਠਾ। ਆ ਵੀ ਬੈਠਾ ਵੀ ਪ੍ਰਭ ਦੇ ਪਿੱਛੇ ਆ। ਸੋ ਮੈਂ ਕਹਿੰਦਾ ਪਿਆ ਸੀਗਾ ਗਾਈਜ਼ ਕਿ ਜਾਂਦੀ ਰਹੀ ਹੁੰਦੀ ਚੜਾਈ, ਆਉਂਦੀ ਰਹੀ ਹੁੰਦੀ ਉਤਰਾਈ। ਆਉਂਦੀ ਰਹੀ ਥੋੜਾ ਬੰਦੇ ਨੂੰ ਇੰਝ ਲੱਗਦਾ ਕਿ ਸਪੀਡ ਤੇਜ਼ ਆਉਂਦੇ ਆਪਾਂ ਤੇ ਜਲਦੀ ਪਹੁੰਚ ਜਾਵਾਂਗੇ, ਇਹ ਸਿਰਫ ਇੱਕ ਵਹਿਮ ਹੁੰਦਾ। ਇੱਕ ਮੈਂ ਤੁਹਾਨੂੰ ਲੌਜਿਕ ਸਮਝਾਉਣਾ। ਲੌਜਿਕ ਪਤਾ ਕੀ ਹੁੰਦਾ ਵਾ, ਆਪਾਂ ਜਦੋਂ ਜਾਂਦੇ ਆ ਨਾ, ਸਾਨੂੰ ਕਈ ਚੀਜ਼ਾਂ ਦਿਖਦੀਆਂ, ਜਿੱਦਾਂ ਆਪਾਂ ਜਾਵਾਂਗੇ ਨਾ, ਸਾਨੂੰ ਜਿਹੜੀ ਲਾਸਟ ਚੀਜ਼ ਦਿਖੀ ਹੋਏਗੀ ਉਹ ਜ਼ਿਆਦਾ ਯਾਦ ਰਹੇਗੀ ਰੈਦਰ ਦੈਨ ਜਿਹੜੀ ਆਪਾਂ ਸ਼ੁਰੂ 'ਚ ਵੇਖੀ ਆ ਉਹ। ਫਿਰ ਜਦੋਂ ਉੱਧਰੋਂ ਵਾਪਸੀ ਆਉਂਦੇ ਨਾ, ਉਹ ਲਾਸਟ ਵਾਲੀ ਚੀਜ਼ ਆਉਂਦੀ ਸਭ ਤੋਂ ਪਹਿਲਾਂ। ਸਾਨੂੰ ਲੱਗਦਾ ਕਿ ਉੱਥੇ ਜਲਦੀ ਪਹੁੰਚ ਗਿਆ, ਪਰ ਇਹਨੇ ਐਕਚੁਅਲ ਸਪੀਡ ਉਹੀ ਹੁੰਦੀ ਆ, ਸਭ ਕੁਝ ਉਹੀ ਹੁੰਦਾ ਵਾ, ਬਸ 19-21 ਦਾ ਫਰਕ ਹੁੰਦਾ। ਸਾਡੇ ਮਾਈਂਡ ਨੂੰ ਇਹ ਸੈੱਟ ਹੋ ਜਾਂਦਾ ਕਿ ਅਸੀਂ ਆਨੇ ਵੇ ਆ, ਅਸੀਂ ਛੇਤੀ ਆ ਗਏ। ਇਹ ਇੱਕ ਮਾਈਂਡ ਸੈੱਟ ਹੁੰਦਾ ਜੋ ਮੈਨੂੰ ਲੱਗਦਾ ਅਕੋਰਡਿੰਗ ਮੇਰੇ। ਬਾਕੀ ਤੁਹਾਡਾ ਕੀ ਵਿਚਾਰ ਆ ਤੁਸੀਂ ਦੱਸ ਸਕਦੇ ਹੋ। ਤੇ ਅਭੀ ਨੇ ਮੇਰੇ ਇਹਦਾ ਕੈਪ ਵੀ ਕਿਤੇ ਸੁੱਟ ਲਿਆ, ਜਿਹੜਾ ਕਿ ਮੈਂ ਫੜ ਲਿਆ। ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈ, ਬੰਦਾ ਨਕਲੀ ਬਿਠਾਇਆ ਬਸ ਅੱਗੇ, ਗੱਲ ਹੋਰ ਕੋਈ ਨਹੀਂ ਹੈ।
ਆਪਾਂ ਇੱਕ ਵਾਰੀ ਪੈਟਰੋਲ ਪੰਪ ਕਿਤੇ ਵੀ ਰੁਕ ਗਏ ਆ ਕਿਤੋਂ ਵੀ ਆਪਾਂ ਉਹ ਟਾਇਰ 'ਚ ਹਵਾ ਚੈੱਕ ਕਰਾ ਲੈਣੀ ਹੈ। ਵੈਸੇ ਤਾਂ ਠੀਕ ਆ, ਮੈਨੂੰ 2-3 ਪੁਆਇੰਟ ਘੱਟ ਲੱਗਦੀ ਆ ਪਰ ਉਹ ਵੀ ਫਿਲ ਕਰਾ ਲੈਣੀ ਆ। ਨਿਕਲ ਗਏ ਆ, ਕੋਈ ਵਿਊ ਵੇਖ ਕੇ ਰੁਕੇ ਨਹੀਂ। ਐਕਚੁਅਲੀ ਥੋੜਾ ਜਿਹਾ ਹੁੰਦਿਆ ਸੀ ਡੀਹਾਈਡਰੇਸ਼ਨ ਟਾਈਪ, ਤੇ ਆਪਾਂ ਇੱਥੋਂ ਸ਼ੂਗਰ ਕੇਨ ਜੂਸ ਪੀਣ ਲੱਗੇ ਆ। ਮੈਂ ਤਾਂ ਆਪਣਾ ਗਲਾਸ ਘਰੋਂ ਲੈ ਕੇ ਆਇਆ, ਮੈਂ ਪਾਣੀ ਵਗੈਰਾ ਇਹ 'ਚ ਹੀ ਪੀਣਾ ਪਿਆ। ਮੈਂ ਤਾਂ ਇਹ 'ਚ ਹੀ ਪਾਊਂਗਾ, ਇਹ ਡਿਸਪੋਜ਼ੇਬਲ ਯੂਜ਼ ਕਰ ਲੈਣਗੇ। ਤੇ ਲੈਗਸ ਗਾਈਜ਼ ਬਹੁਤ ਜ਼ਿਆਦਾ ਪੇਨ ਕਰ ਰਹੀਆਂ, मतलब बहुत ज़्यादा पेन हो रही है। रेस्ट हो ही नहीं है। मैनू नहीं पता गाइज व्लॉग कहाँ शुरू हो रहे हैं कहाँ ख़त्म हो रहे हैं, बट आई होप आप इंजॉय कर रहे होगे, मज़ा आ रहा होगा आपको, मज़ा आ रहा होगा यार। लाइक ठोक देना, सब्सक्राइब कर देना, शेयर कर देना, कमेंट कर देना। बड़ी मेहनत लग रही है, तो आई होप आप पसंद कर रहे होगे। आवर नेक्स्ट स्टॉप इज़ दिस। यहाँ पे आंटी के पास रुके हैं। आंटी अच्छी सी मैगी बना के देना, टेस्टी मज़ेदार। दो वो टेस्टी नहीं होती इतनी, नहीं हम वो दूसरी खाते नहीं हम, वो सब्जियां हमसे निकलती नहीं अंदर। आंटी फिर आंटी यहाँ घैंट जी बना के देने लगे ने। 2 प्लेट मैगी कराई हैं, तो टाइम हो गया 4:30, तो पता नहीं कदों तक चंडीगढ़ पहुँचांगे। जब तक पहुँचांगे बने रहो। एनर्जी लो हो गई सी, उन्होंने गेन कर लिया। आप थोड़ा जहा बाहर आए हैं, तो आंटी को चाह पिया, मतलब आंटी को मैगी खा रहे हैं। आंटी कहाँ पे एग्जैक्टली आपकी ये लगाते हो हैं गाँव का नाम? मतलब ये कहाँ जगह जहाँ ये है आपकी? ये बहारा यूनिवर्सिटी के पास। बहारा यूनिवर्सिटी, बहारा यूनिवर्सिटी के पास है। भैया आके ज़रूर खाना, ओके रिपोर्ट है। बिकॉज बाबा का ढाबा तो चलो हो गया जो भी है, उनके जैसे और भी बहुत लोग हैं जिनकी इनकम नहीं चलती। बहुत है हमारे इंडिया में, तो इंडिया छोड़ो पूरी दुनिया में बहुत है, तो थोड़ा सा उनका भी ख्याल रखो। बड़ी खुशी होगी मेरे को। थैंक यू। 2 मैगियां खा लियां सी, बट ढिड नहीं भरया क्योंकि पिछे वाला बंदा ढूस है को, इस करके तीजी मैगी आ रही है, लेके आ रहा है। ढूस ले आया? हाँ जी ले आया। चलो फिर निकलिए हुण। एक गल बहुत वधिया हुई है, वो ये हुई है कि गाइज अज असीं जिहड़े रस्ते जा रहे हैं, उधर असीं जिहड़े शिमले रस्ते आए सी, वो नहीं हैगा, वो थोड़ा घुम घुमा के लैके गया सी। ये सीधा रस्ता, सीधी रोड आंदी शिमले तो चंडीगढ़। ये वाला अभी ये कित्थे जाके मिलदा? तू क्या कित्थे जाके मिलना? पिंजौर गार्डन वाल मिलूगा। हाँ पिंजौर गार्डन, पिंजौर नूं। ये रोड गुड है, तो तुसीं जे आओ शिमले वाल नूं पिंजौर गार्डन थ्रू जाओ, तो इधरों ही वापसी भी इधर रस्ते जाओ, गुड हैगा। उत्थे कुछ होया वा, समझ नहीं आ रही की होया। लाइन सारी लगी आ, पिछे भी जाम लगा वा। सो सारा जाम उत्थे के चक्कर करके लगा, समझ नहीं आती की होया। या तो क्योंकि रस्ता तोड़ते पे तो नवा बनाते, या तो वो होन दिया, या फिर बड़ा ट्रक है जो उतो मोड़ कट्टन दिया। ये तो इत्थों लंघ के फिर ही पता लगेगा। और देखो मैं कहा सी ना कोई चक्कर पिया वा, आ देखो इत्थों वड्डियां वड्डियां बसां आ रही सी। मोड़ थोड़ा टर्निंग पॉइंट हैगा खतरनाक। भाजी ने हुणे कहा सी कहंदे इधर कोई बस नहीं दिखी भाजी, यार हाँ तो उत्थे हैगा थोड़ा औखा जिहा टर्निंग पॉइंट, वो उत्थे जिस करके आते इधर JCB लगी है। देखो और देखो ऊपर होनी है कटाई, और तो वो करके यहाँ रुक जा रही है फॉर सम टाइम। ਹੁਣ ਫਿਰ ਕੰਮ ਚੱਲਦਾ ਹੈ गाइस। आ टायर की हवा घट सी, कितनी सी? 35 चाहिए, 22 थी इसमें भी। भाई अगले भी देख ही, बड़ी मेहरबानी होगी तेरी। साडा अभी बॉय बिहाल बलाल की ना तेरा काश की है बहल जी उठ चुके ने। तो एक होर गल, गड्डी हुण गाइस एडे प्यार नाल चल रही है, इन्नी स्मूथ कि मैं दस नहीं सकता। सो बस ये है कि इधर वाला पासे वाला जो टायर आ, एक तो उधर वाला चेंज होया ना, हुण मेरे वाली साइड ते पिछला टायर है जो, वो भी चंडीगढ़ों जाके चैक करावांगे। रिस्क नहीं लेना, प्रॉब्लम हो सकती है। देखो भाई गल इदां गाइस, आपां चंडीगढ़ पहुंचने वाले हैं, बस थोड़ा जिहा टाइम रह गया। तो आपां चंडीगढ़ तुहानूं जिद्दन व्लॉग शुरू होया सी, असीं तुहानूं कहा सी अभी दी सोमवार दी मंगलवार दी छुट्टी करा देनी है। असीं वादियां दे पक्के ही, कॉल करारां दे पक्के हैं। असीं छुट्टी सैंक्शन कराती मुंडे दी, तो हुण इहनूं छुट्टी सोमवार दी मिल गई है। भाजी खुश हो? हुण कल दा दिन होएगा चंडीगढ़ फन, तो हुण असीं चंडीगढ़ पहुंचे, रात भी होएगा फन। तो बाकी जिन्ना फन ऑन कैमरे वाला होगा तुहानूं दिखाया जाएगा, बाकी ऑफ कैमरे वाला थोड़ा जिहा साडी भी लाइफ है उन्होंने भी इंजॉय करांगे। ते चिल मोड़ चलदा ए आउण, ओ बल्लीए चिल मोड़ चलदा ए आउण। प्रभ तेरे को 12 वजे किदां दी एक्शन करने भरा। जदों मैप विच इदां दे आन लग पण के सैकेंड राउंड अबाउट, फर्स्ट राउंड अबाउट ते एक स्लाइड लैफ्ट, समझ जाओ तुसी चंडीगढ़ शहर पहुंच चुके हो। वही साडे नाल आया गाइस। राइट नाउ वी आर इन चंडीगढ़ एंड वी आर गोइंग टू मोहाली, बिकॉज उधर अपना होटल है। थोड़ा जिहा फ्रैश होवांगे होटल जाके। सोहणियां दा शहर चंडीगढ़, पत्थर दिल दा शहर है चंडीगढ़। कपड़े चेंज, फीलिंग फ्रैश। तुसी भाजी ठीक हो? इदां ही है ना? तुसी ठीक हो? मैं ठीक है भाजी, कोई गल नहीं हुंदी, हुंदा रहिंदा। मैं ठीक है, देखो ओके भाई, तू भी हो गया ओके? चलिए हुण
ਗਾਇਜ਼ ਇਹ ਸਾਡਾ ਹੋਟਲ ਦਾ ਜਰੂਰ ਫਸ ਗਈ ਟੋਪੀ ਹੁਣ ਨੇ ਫਸਾ ਲਈ ਭਰਾ ਟਿਕਾਣਾ ਬੰਦਾ ਹੈਗਾ ਐਕਚੁਅਲੀ ਪਤਾ ਕੀ ਹੈ ਗਾਇਜ਼ ਮੈਂ ਅੱਜ ਅੱਬੀ ਵਾਲੀ ਟੋਪੀ ਟਰਾਈ ਕਰਨ ਲੱਗਾ ਸੀ ਵਾਈਟ ਵਾਲੀ ਤੇ ਉਹ ਟੁੱਟ ਗਈ ਮੇਰੇ ਕੋਲ ਪਰ ਪ੍ਰਭ ਨੇ ਉਹ ਪਾਲੀ ਪ੍ਰਭ ਜਗਾੜੀ ਹੈ ਆਪਾਂ ਆਏ ਸੀਗੇ ਮੋਹਾਲੀ 'ਚ ਕਟਾਨੀ ਢਾਬੇ ਮਹਾਰਾਜ ਇਹਨਾਂ ਦਾ ਇੰਨਾ ਕੁ ਸਹਾਤਾ ਵੈਂਡਾ ਸਾਨੂੰ ਜਗ੍ਹਾ ਨਹੀਂ ਮਿਲਦੀ ਅਭੀ ਆਪਾਂ ਵੇਟ ਕਰਦੇ ਤੁਹਾਨੂੰ ਜਗ੍ਹਾ ਨਹੀਂ ਮਿਲਦੀ ਕੋਈ ਤਾਂ ਨਹੀਂ ਕਰਾ ਰਹੇ ਚਕਾ ਲੈਣੇ ਹੁਣੇ ਬਾਥਰੂਮ ਹੈਗਾ ਚਕਾ ਲੈਣਾ ਆਪਾਂ ਦੇਖੋ ਵੀ ਡਿਨਰ ਕਰ ਲਿਆ ਹੁਣ ਇਹਨਾਂ ਨੂੰ ਹੋਇਆ ਤਲਬ ਕਿ ਆਈਸਕ੍ਰੀਮ ਖਾਣੀ ਹੈ ਐਂਡ ਆਈਸਕ੍ਰੀਮ ਖਾਣ ਲਈ ਸਪੈਸ਼ਲ ਚੱਲੇ ਆ ਰੋਮਾ ਉਹ ਵੀ ਮੈਂ ਇਹਨੂੰ ਕਿਹਾ ਪ੍ਰਭ ਮੈਂ ਤਾਂ ਭਾਜੀ ਕੁਛ ਨਹੀਂ ਕੈਮਰਾ ਭਾਜੀ बड़ा जबरदस्त कैमरा ਮਿਹਰਬਾਨੀ ਭਾਜੀ हेलो पाजी यू आर हैव गुड कैमरा ਥੈਂਕ ਯੂ ਭਾਜੀ ये बेंचोर ਮਾਈਕ ਹੈ ਭਾਜੀ माइक ਹਾਂ लुक लाइक टॉम एंड जेरी ਥੈਂਕ ਯੂ ਓਕੇ ਭਾਜੀ ਥੈਂਕ ਯੂ ਤੇ ਆਪਾਂ ਕਹਿੰਦੇ ਸੀ ਮੈਂ ਇਹਨਾਂ ਨੂੰ ਕਿਹਾ ਕਿ ਬਾਹਰੋਂ ਖਾ ਲੈਂਦੇ ਆ ਬਟ ਸਾਡਾ ਜਿਹੜਾ ਅਭੀ ਹੈ ਬਿਲਾਲ ਗਾ ਇਹਦੇ ਮਿਰਚ ਲੱਗੀ ਸੀ ਕਿ ਰੋਮਾ ਤੋਂ ਖਾਣੀ ਹੈ ਚਲੋ ਦੇਖਣ ਚੱਲੇ ਅੰਦਰ ਜੇ ਸਾਡੀ ਫੇਵਰੇਟ ਵਾਲੀ ਹੋਈ ਆਈਸਕ੍ਰੀਮ ਤਾਂ ਇੱਥੋਂ ਖਾ ਕੇ ਨਿਕਲਾਂਗੇ ਆਪਾਂ ਗਏ ਰੋਮਾ ਸੀਗੇ ਖਾਣ ਬਟ ਦ ਥਿੰਗ ਇਜ਼ ਉਹ ਜਿਹੜਾ ਬੰਦਾ ਜਿਹੜਾ ਬਾਹਰ ਆ ਨਾ ਉਹ ਕਹਿੰਦਾ ਭਾਜੀ ਇੱਥੋਂ ਨਹੀਂ ਖਾਣੀ ਰੇੜੀ ਤੋਂ ਖਾਣੀ ਸੋ ਆਪਾਂ ਇੱਥੋਂ ਖਾਣੇ ਵਾੜੀ ਲਾਲ ਜਾ ਕੇ ਸਪੈਸ਼ਲ ਬਾਈ ਦਾ ਚੌਂਕ ਆ ਉੱਥੇ ਰੋਕਿਆ ਇਹ ਬੰਦਾ ਹੈਗਾ ਸੀਗਾ ਤੇ ਉੱਥੋਂ ਅਸੀਂ ਖਾਣੇ ਭਾਜੀ ਇੱਥੋਂ ਪਤਾ ਲੱਗਦਾ ਅਸੀਂ ਕਿੰਨੇ ਦੇਸੀ ਅਸੀਂ ਕਿੰਨੇ ਕੰਜੂਸ ਆ ਓਕੇ ਅਸੀਂ ਨਹੀਂ ਕੰਜੂਸ ਬਾਣੀਆਂ ਦਾ ਪੁੱਤਰ ਹਿਸਾਬ ਕਰਦਾ ਕੱਲੀ ਚੀਜ਼ ਬਸ ਤਾਂ ਕਰਕੇ ਉਹ ਡਰ ਗਿਆ ਉੱਥੇ ਰੇਟ ਦੇਖ ਕੇ ਅਸੀਂ ਕਿਹਾ ਚਲੋ ਠੀਕ ਆ ਭਾਜੀ ਕੋਈ ਗੱਲ ਨਹੀਂ ਜੋਕਸਾ ਪਾਠ ਸਾਰਿਆਂ ਦੀ ਰਜ਼ਾਮੰਦੀ ਸੀ ਉੱਥੇ ਸਾਡਾ ਫੇਵਰੇਟ ਫਲੇਵਰ ਨਹੀਂ ਸੀ ਤਾਂ ਕਰਕੇ ਆਏ ਹਾਂ ਦੂਜੀ ਗੱਲ ਹਜੇ ਥੋੜ੍ਹੀਆਂ ਜਿਹੀਆਂ ਹੋਰ ਰੌਂਡੀਆਂ ਮਾਰਾਂਗੇ ਜੇ ਇਸ ਤੋਂ ਬਾਅਦ ਵਲੌਗ ਖਤਮ ਹੋ ਗਿਆ ਸਮਝ ਲਓ ਖਤਮ ਆ ਨਹੀਂ ਤੇ ਹੋਟਲ ਜਾ ਕੇ ਜ਼ਰੂਰ ਚੰਗੀ ਤਰ੍ਹਾਂ ਇੱਕ ਵਾਰੀ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਰਾਂਗੇ ਬਿਕॉज गाइस आई डोंट नो ये कहाँ व्लॉग शुरू हो रहे हैं कब खत्म हो रहे हैं क्या हो रहा है बट आप एंजॉय कर रहे हो बस करते रहो आई लव यू ऑल गाइस हंसते वसते रहो आप सारे चढ़ती कला च रखे थे खड़का आइसक्रीम खा के Hey, Bill, I'm in the mood for a switch up. I hit the function, hit the rose till I hiccup.